ਗੁਰ ਸੇਵੀ ਆਹਨ ਸਹਜ ਸੁਭਾਈ ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵੈ ਸਿਫਤ ਖਸਮ ਦੀ ਨੂਰ ਅਰਸਾ ਕੁਰਸਾ ਛਟਿਐ ਤਉ ਦਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਈ ਐ ਸਜਣ ਸੱਚੇ ਪਾਤਸ਼ਾਹ ਹੁ ਸਿਰ ਸਾਹੰਦੈ ਜਿਸੁ ਪਾਸੁ ਬਹਿਠੀਆں ਸੋਹੀਐ ਸਬਨਾੰਦੈ ਸਜਣਾ ਸਚ ਪਤ ਸਾਹ ਹਿਰਸਾ ਹੰਦੈ ਜਿਸ ਪਾਸ ਬਹਿਠਿਆ ਸੋਹੀ ਸਬਨਾਂ ਦਾ ਵੇਸਾ ਹੋ ਸਤਨਾ श्रिवा हे गुरु साहेबा जी तनासरी तो महला पहला सहज मिला ਮਿਲੇ ਆ ਪਰਵਾਨ ਨਾ ਤਿਸ ਮਰਣਾ ਨਾ ਆਵਣ ਜਾਣ ਠਾਕੁਰ ਮਹੰਦਾਸ ਦਾਸ ਮਹ ਸੋਇ ਜਹ ਦੇਖਾ ਤਹ ਵਰਨਾ ਕੋਈ ਸਹਜ ਮਿਲ ਮਿਲਿਆ ਪਰਵਾਣ ਨਾਤ ਸੁਮਰਣ ਨਾ ਆਵਣ ਜਾਣ ਹਾ ਕੁਰਮਹੰਦਾਸ ਦਾਸ ਮਹ ਸੋਏ ਜਗਖ ਤਹ ਆਵਰ ਨ ਕੋਈ ਗੁਰਮਖ ਭਗਤ ਸਹਜ ਕਰ ਪਾਈਐ ਬੇਨਾ ਗੌਰ ਭੇਟੇ ਮਰ ਆਈਐ ਜਾਈਐ ਰਹਾ ਸੋ ਗੁਰ ਕਰੋ ਜੇ ਸਾਚ ਦੜਾਵੇ ਅਕਥ ਕਥਾਵੇ ਸਬਦ ਮੇਲਾ ਵੇ ਹਰ ਕੀ ਲੋਗਾ ਪਵਰ ਨਹੀਂ ਕਾਰਾ ਸਾਚਾ ਠਾਕੁਰ ਸਾਚ ਪਿਆਰਾ ਤਾਨਮਹ ਮਨੁ ਆ ਮਨਮਹ ਸਵਾਚ ਸੁ ਸਾਚ ਮਿਲ ਸਾਚੀ ਰਾਚ ਸੇਵਕ ਪ੍ਰਵਕ ਲਾਗ ਪਾਈ ਸਤ ਗੁਰ ਪੂਰਾ ਮਿਲ ਮਿਲਾਈ ਆਪ ਦਿਖਾਵੇ ਆਪੇ ਦਿਖਾਏ ਹਾਠ ਨਾ ਪਤੀਜੈ ਨਾਮ ਬਹ ਭੇਖ ਘੜ ਭਾਂਡੇ ਜਿਨ ਅੰਮ੍ਰਿਤ ਪਾਇਆ प्रेम भगत प्रावमान पति आया पड पड फूलहे चोट खाहे बहत सयाण पा आवहे जाहे ਨਾਮ ਜਪੈ ਭਉ ਪੂਜਨ ਖਾਈ ਗੁਰਮਖੋ ਸੇਵ ਕਰਹੀ ਸਮਾਈ ਪੂਜ ਸਿਲਾ ਤੀਰਥ ਬਨਵਾਸ ਪਰਮਤ ਡੋਲਤ ਭਈ ਉਦਾਸ ਮਨ ਮੈਲਾ ਸੂਚਾ ਕਿਉ ਹੋਈ ਸਾਚ ਮਿਲੈ ਪਾਵੈ ਪਤ ਸੋਈ ਆਚਾਰ ਵਿਚਾਰ ਸਰੀਰਾ ਆ ਦਾ ਜੁਗਾਦਾ ਸਹਿਜ ਮਨ ਧੀਰਾ ਪਲ ਪੰਕਜ ਮਹ ਕੋਟ ਉਧਾਰੇ ਕਰ ਕਿਰਪਾ ਗੁਰ ਮੇਲ ਪਿਆਰੇ ਕੇਸੇ ਆਗਾ ਪ੍ਰਭ ਤੁਦ ਸਾਲਾਹੀ ਤੋਦ ਬੈਨ ਦੂਜਾ ਮੈਂ ਕੋ ਨਹੀਂ ਜ्यां ਤਦ ਭਾਵੈ ਧਰ ਆਖ ਰਜਾਈ ਨਾਨਕ ਸਹਜ ਭਾਈ ਗੁਣ ਗਾਇ ਯਾ ਤਦ ਭਾਵੈ ਤੂੰ ਰਖ ਰਜਾਈ ਨਾਨਕ ਸਹਜ ਭਾਈ ਗੁਣ ਗਾਇ ਵਾਹਿ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤੋਨਾ ਸਰੀ ਮਹੱਲਾ ਪਹਿਲਾ ਸਹਜ ਮਿਲੈ ਮਿਲਿਆ ਪ੍ਰਵਾਨ ਨਾ ਤਿਸਮਰਣ ਨਾ ਆਵਣ ਜਾਣ ਠਾਕੁਰ ਮਹਦਾਸ ਦਾਸ ਮਹਸੋਈ ਜਹ ਦੇਖਾ ਤਹ ਵਰਣਾ ਕੋਈ